ਕੋਦਰੇ ਦੀ ਕੁਕੀਜ਼ ਬਣਾਉਣ ਲਈ ਸਾਨੂੰ 1 ਕੌਲੀ ਕੋਦਰੇ ਦਾ ਆਟਾ ਚਾਹੀਦਾ ਹੈ। ਸਾਨੂੰ ਛਾਨਣੀ ਜ਼ਰੂਰ ਚਾਹੀਦੀ ਹੈ। ਛਾਨਣੀ ਵਿੱਚ ਪਾ ਕੇ ਇਸ ਨੂੰ ਅਸੀਂ ਛਾਨਣਾ ਪ੍ਰੋਪਰਲੀ ਕਿ ਇਹਦੇ ਵਿੱਚ ਕੋਈ ਵੀ ਗੱਠ ਜਾਂ ਕੋਈ ਵੀ ਛਾਣ ਨਾ ਰਹਿ ਜਾਵੇ। ਫਿਰ ਅਸੀਂ 1 ਕੌਲੀ ਵੇਸਣ ਮਿਲਾਵਾਂਗੇ। ਮੇਜਰਮੈਂਟ ਲਈ ਸਾਨੂੰ ਇੱਕ ਤਰ੍ਹਾਂ ਦੀ ਕੌਲੀ ਜਾਂ 1 ਕੱਪ ਹੀ ਯੂਜ਼ ਕਰਨਾ ਹੈ, ਜਿਸ ਨਾਲ ਸਾਡਾ ਮੇਜਰਮੈਂਟ ਪ੍ਰੋਪਰ ਹੋਏਗਾ। बेसन मिला के भी छानना। फिर असी शक्कर पावांगे 1 कौली। ਇਹਨੂੰ ਵੀ ਅਸੀਂ ਪ੍ਰੋਪਰਲੀ ਤਿੰਨਾਂ ਚੀਜ਼ਾਂ ਨੂੰ ਛਾਣ ਰਹੇ ਹਾਂ ਤੇ ਸੋਹਣੀ ਤਰ੍ਹਾਂ ਛਾਨਣਾ ਕਿ ਇਸ ਵਿੱਚ ਕੋਈ ਗੱਠ ਨਾ ਰਵੇ, ਪ੍ਰੋਪਰ ਛਾਨਿਆ ਜਾਵੇ। ਮੁਲਾਇਮ ਆਟਾ ਸਾਨੂੰ ਚਾਹੀਦਾ। ਇਹ ਦੇਖੋ ਪ੍ਰੋਪਰ ਛਾਣ ਲੈਣਾ ਅਸੀਂ ਇਸ ਨੂੰ। ਹੁਣ ਅਸੀਂ ਇਸ ਵਿੱਚ ਘਿਓ ਪਾਇਆ ਅੱਧੀ ਕੌਲੀ, ਛੋਟੀ ਇਲਾਇਚੀ ਦੇ ਦਾਣੇ, ਫਿਰ ਇਸ ਨੂੰ ਸਾਰੇ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਆਪਾਂ ਨੇ। ਘਿਓ ਹੋ ਗਿਆ, ਛੋਟੀ ਇਲਾਇਚੀ ਹੋ ਗਈ, 1/4 ਕੱਪ ਸਾਨੂੰ ਦੁੱਧ ਚਾਹੀਦਾ ਇਸ ਵਿੱਚ। ਦੁੱਧ ਤੁਸੀਂ ਥੋੜ੍ਹਾ ਥੋੜ੍ਹਾ ਪਾ ਕੇ ਵੀ ਮਿਲਾ ਸਕਦੇ ਹੋ, ਮਤਲਬ ਇੱਕਦਮ ਇਕੱਠਾ ਨਾ ਪਾਓ ਤਾਂ ਵੀ ਠੀਕ ਹੈ। ਅਤੇ ਹੌਲੀ ਹੌਲੀ ਅਸੀਂ ਇਹਦਾ ਇੱਕ ਡੋ ਬਣਾ ਲੈਣਾ ਜਿਵੇਂ ਕਿ ਰੋਟੀ ਦਾ ਹੁੰਦਾ। ਫਿਰ ਸਾਨੂੰ 1 ਟੀਸਪੂਨ ਸਾਨੂੰ ਚਾਹੀਦਾ ਬੇਕਿੰਗ ਪਾਊਡਰ। ਜਦੋਂ ਡੋ ਤਿਆਰ ਹੋ ਜਾਂਦਾ ਉਸ ਨੂੰ ਅਸੀਂ 10 ਮਿੰਟ ਲਈ ਰੈਸਟ 'ਤੇ ਰੱਖਾਂਗੇ। ਜਿਹੜੀ ਟਰੇ ਹੈਗੀ ਹੈ ਉਹਦੀ ਆਇਲਿੰਗ ਕਰਕੇ ਫਿਰ ਇਹਦੇ ਵਿੱਚ ਬਟਰ ਪੇਪਰ ਲਗਾ ਦਿੱਤਾ ਅਤੇ ਇਹ ਸਾਡਾ ਮਟੀਰੀਅਲ ਤਿਆਰ ਹੈ। ਅਸੀਂ ਇਸ ਨੂੰ ਇਹਦੀ ਕੁਕੀਜ਼ ਦੀ ਸ਼ੇਪ ਦੇ ਰਹੇ ਹਾਂ। ਹੁਣ ਇਹਦੀ ਸ਼ੇਪ ਦੇਣੀ ਹੈ, ਬਹੁਤ ਜ਼ਿਆਦਾ ਇਹਨੂੰ ਮੋਟਾ ਨਹੀਂ ਰੱਖਣਾ। ਛੋਟੇ ਛੋਟੇ ਗੋਲੇ ਬਣਾ ਕੇ ਫਿਰ ਇਹਦੀ ਸ਼ੇਪ ਬਣਾ ਲਓ ਤੁਸੀਂ ਆਪਣਾ, ਜਿਵੇਂ ਵੀ ਤੁਹਾਨੂੰ ਮਨਪਸੰਦ ਕੋਈ ਵੀ ਸ਼ੇਪ ਦੇ ਸਕਦੇ ਆ। ਮਤਲਬ ਮੋਟਾ ਨਹੀਂ ਰੱਖਣਾ ਹੈਗਾ। ਫਿਰ ਇੱਕ ਫੋਕ ਲੈ ਕੇ ਤੁਸੀਂ ਕੋਈ ਵੀ ਡਿਜ਼ਾਈਨ ਇਸ 'ਤੇ ਬਣਾ ਸਕਦੇ ਹੋ। ਹੁਣ ਮੈਂ ਇਹਦੀ ਸਮਾਈਲੀ ਬਣਾ ਰਹੀ ਹਾਂ, ਦੇਖੋ ਫੋਕ ਦੇ ਨਾਲ ਆਈਜ਼ ਬਣਾ ਦਿੱਤੀਆਂ, ਮਾਊਥ ਬਣਾ ਦਿੱਤਾ। ਬੱਚੇ ਪਸੰਦ ਕਰਦੇ ਹੈ ਕਿ ਉਹਨਾਂ ਨੂੰ ਅੱਛੀਆਂ ਅੱਛੀਆਂ ਸ਼ੇਪਸ ਹੋਣ। ਜਦੋਂ ਅਸੀਂ ਕੁਕੀਜ਼ ਬਣਾ ਰਹੇ ਹੁੰਦੇ ਹਾਂ, ਹੈਂਡਸ ਦੇ ਉੱਤੇ ਅਸੀਂ ਥੋੜ੍ਹਾ ਜਿਹਾ ਆਇਲਿੰਗ ਵੀ ਕਰ ਸਕਦੇ ਹਾਂ ਕਿ ਨਾਲ ਨਾ ਚਿਪਕਣ ਹੱਥਾਂ ਦੇ ਉੱਤੇ। ਇਹਦੇ ਉੱਤੇ ਤੁਸੀਂ ਜਿਹੜਾ ਮਰਜ਼ੀ ਆਪਣੇ ਅਕੋਰਡਿੰਗ ਡਿਜ਼ਾਈਨ ਬਣਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੋਏ। ਫੋਕ ਦੇ ਨਾਲ ਬੜੇ ਸੋਹਣੇ ਸੋਹਣੇ ਡਿਜ਼ਾਈਨ ਬਣ ਜਾਂਦੇ ਹੈ। ਇਵਨ ਤੁਸੀਂ ਟੂਥਪਿਕ ਵੀ ਲੈ ਸਕਦੇ ਹੋ ਡਿਜ਼ਾਈਨ ਬਣਾਉਣ ਲਈ। ਟੂਥਪਿਕ ਨਾਲ ਵੀ ਤੁਸੀਂ ਡਿਜ਼ਾਈਨ ਦੇ ਸਕਦੇ ਹੋ। ਇਸ ਤਰ੍ਹਾਂ ਆਪਾਂ ਆਪਣੀ ਕੁਕੀਜ਼ ਬਣਾ ਕੇ ਬੇਕਿੰਗ ਲਈ ਤਿਆਰ ਕਰ ਲਿੱਤੀਆਂ। ਹੁਣ ਇਹਨੂੰ ਪ੍ਰੀ ਹੀਟ ਕਰ ਲਿੱਤਾ 5 ਮਿੰਟ ਓਵਨ ਨੂੰ। ਇਸ ਨੂੰ ਅਸੀਂ 20 ਮਿੰਟ ਤੱਕ ਬੇਕ ਕਰਾਂਗੇ।
ਹੋ ਗਈਆਂ। चैनल सबसक्राइब नहीं किया तो हुणे कर दो ते होर वीडियोस देखने लई बेल आइकन दब दो ते मेरी वीडियो नू लाइक कमेंट ते शेयर करो।